ਸੋ ਅੱਜ ਅਸੀਂ ਬੈਠੇ ਹਾਂ ਮਿਊਜ਼ਿਕ ਰੂਮ 'ਚ ਅਤੇ ਆਓ ਤੁਹਾਨੂੰ ਮਿਊਜ਼ਿਕ ਰੂਮ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਨਾਲੇ ਸਾਡੇ ਆ ਸੋਹਣੇ ਸੋਹਣੇ ਪਿਆਰੇ ਪਿਆਰੇ ਬੱਚਿਆਂ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਮਿਊਜ਼ਿਕ ਰੂਮ ਦਾ ਨਜ਼ਾਰਾ ਵਿਖਾਉਂਦੇ ਹਾਂ। ਆਹ ਵੇਖੋ ਜੀ, ਸਾਡੇ ਕੋਲ ਹਾਰਮੋਨੀਅਮ ਅਤੇ ਤਬਲੇ ਬਹੁਤ ਜ਼ਿਆਦਾ ਨੇ ਇਸ ਸਕੂਲ ਦੇ ਵਿੱਚ। ਇਸ ਗੱਲੋਂ ਆ ਕਿ ਆਮ ਸਕੂਲਾਂ ਵਿੱਚ ਇੱਕ ਅੱਧਾ ਹਾਰਮੋਨੀਅਮ ਤਬਲਾ ਹੁੰਦਾ, ਪਰ ਆਹ ਵੇਖੋ ਕਿੰਨੇ ਹਾਰਮੋਨੀਅਮ ਤਬਲੇ ਆ। ਆਹ ਵੇਖੋ ਆਹ ਪਿੱਛੇ ਪਿਆ ਅਤੇ ਉਹ ਜਿਹੜਾ ਆ ਗੱਤਕੇ ਦਾ ਸਮਾਨ ਪਿਆ ਵਾ, ਗੱਤਕਾ ਵੀ ਇੱਥੇ ਖੜਾਇਆ ਜਾਂਦਾ ਬੱਚਿਆਂ ਨੂੰ। ਤਾਂ ਢੋਲਕੀ ਵੀ ਅਸੀਂ ਲਿਆਂਦੀ ਆ ਅਤੇ ਹੋਰ ਵੀ ਇੰਸਟਰੂਮੈਂਟ ਲਿਆ ਰਹੇ ਹਾਂ। ਉਹ ਵੇਖੋ ਸਾਹਮਣੇ, ਆਹ ਵੇਖੋ ਹੋਮ ਥੀਏਟਰ, ਇਹ ਵੀ ਪਿਆ ਸਾਡੇ ਕੋਲ ਬੱਚਿਆਂ ਦੀ ਮਿਹਨਤ ਕਰਾਉਣ ਵਾਸਤੇ। ਅਤੇ ਆਹ ਸਾਡੇ ਬੱਚੇ ਜਿਹੜੇ ਸਾਡੇ ਕੋਲ ਸਿੱਖਣ ਆਏ ਆ, ਅਤੇ ਇਹਨਾਂ ਬੱਚਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਹ ਕੁੜੀ ਦਾ ਨਾਂ ਪੁੱਛਦੇ ਹਾਂ। ਹਾਂ ਜੀ, ਤੁਹਾਡਾ ਨਾਂ ਕੀ ਹੈ? ਜਸ਼ਨਪ੍ਰੀਤ ਕੌਰ। ਹਰਮਨਪ੍ਰੀਤ ਕੌਰ। ਅਵਨੀਤ ਕੌਰ। ਫਲਕਪ੍ਰੀਤ ਕੌਰ। ਏਕਮਜੋਤ ਕੌਰ। ਇਹ ਸਾਰੇ ਬੱਚੇ 6th ਕਲਾਸ ਵਿੱਚ ਪੜ੍ਹਦੇ ਆ ਅਤੇ ਬੜੇ ਹੋਣਹਾਰ ਬੱਚੇ ਆ ਅਤੇ ਮਿਊਜ਼ਿਕ ਵੀ ਸਿੱਖਦੇ ਆ, ਠੀਕ ਹੈ। ਅੱਛਾ ਬੇਟਾ ਜੀ, ਇੱਧਰ ਨੂੰ ਧਿਆਨ ਕਰੋ ਜਰਾ, ਤੁਹਾਡੇ ਸਕੂਲ ਦਾ ਨਾਮ ਕੀ ਆ? ਸ਼੍ਰੀ ਗੁਰੂ ਅਰਜਨ ਦੇਵ ਦੇ ਬੋਰਡਿੰਗ ਸਕੂਲ, ਨਵਾਂ ਪਿੰਡ ਭੰਡਾਰਾ। ਕਿੱਦਾਂ ਟੀਚਰ ਤੁਹਾਡੇ ਕਿੱਦਾਂ ਦੇ ਆ? ਟੀਚਰ ਬਹੁਤ ਵਧੀਆ। ਹਾਂਜੀ, ਸਾਰੇ ਸਬਜੈਕਟਾਂ ਦੇ ਟੀਚਰ ਵਧੀਆ। ਹਾਂਜੀ। ਕੁੱਟਦੇ ਕਿੰਨਾ ਗਿਆ? ਇੰਨਾ ਨਹੀਂ ਕੁੱਟਦੇ ਸਰ, ਗਲਤੀ ਕਰਨ ਤੇ ਕੁੱਟਦੇ। ਗਲਤੀ ਕਰਨ ਤੇ ਫਿਰ ਕੁੱਟ ਪੈਣੀ ਹੀ ਪੈਣੀ ਆ। ਤੇ ਆਹ ਵੇਖੋ ਜੀ, ਇੱਕ ਹੋਰ ਤੁਹਾਨੂੰ ਚੀਜ਼ ਵਿਖਾਵਾਂ ਸਾਡੇ ਸਕੂਲ ਦੇ ਵਿੱਚ। ਆਹ ਅਲਮਾਰੀ ਵੇਖੋ ਤੁਸੀਂ, ਆ ਚੁੱਕੋ ਬੇਟਾ ਜਰਾ, ਜਿਹੜੀਆਂ ਗੁਰਬਾਣੀ ਦੀਆਂ ਪੋਥੀਆਂ ਪਈਆਂ। ਆਹ ਵੇਖੋ, ਪਹਿਲਾ ਭਾਗ, ਦੂਜਾ ਭਾਗ, ਆਹ ਤੀਜਾ ਭਾਗ, ਚੌਥਾ ਭਾਗ, ਅਤੇ ਨਾਲ ਜਿਹੜੀਆਂ ਰੇਲਾਂ ਹੁੰਦੀਆਂ ਉਹਨਾਂ ਦੇ ਰੱਖ ਕੇ ਬੱਚੇ ਪਾਠ ਕਰਦੇ, ਨਾਲ ਕਾਪੀਆਂ ਵਗੈਰਾ, ਧਾਰਮਿਕ, ਆਹ ਗੁੜਕੇ ਸਾਹਿਬ ਪਏ ਆ ਅਤੇ ਹੋਰ ਵੀ ਲਿਟਰੇਚਰ ਪੜ੍ਹਨ ਵਾਸਤੇ ਪਿਆ ਵਾ। ਸਾਡੇ ਧਾਰਮਿਕ ਵਾਲਾ ਟੀਚਰ ਸਕੂਲ ਵਿੱਚ ਵੀ ਹੈਗਾ ਅਤੇ ਬਾਹਰੋਂ ਵੀ ਇੱਕ ਟੀਚਰ ਜਿਹੜੇ ਆ ਉਹ ਸਹਿਜ ਪਾਠ ਸੰਸਥਾ ਵੱਲੋਂ ਆਉਂਦੇ ਆ, ਜਿਹੜੇ ਕਿ ਬੱਚਿਆਂ ਨੂੰ ਗੁਰਮਤਿ ਬਾਰੇ ਜਾਣਕਾਰੀ ਦਿੰਦੇ ਆ। ਅਤੇ ਆਹ ਦੇਖ ਲਓ ਮਿਊਜ਼ਿਕ ਰੂਮ ਦਾ ਮਾਹੌਲ ਤੁਹਾਨੂੰ ਵਿਖਾ ਰਿਹਾ ਅਤੇ ਕਿਵੇਂ ਦਾ ਲੱਗਾ ਜ਼ਰੂਰ ਦੱਸਿਓ ਜੀ, ਅਤੇ ਅਗਲੇ ਵਲੌਗ ਦੇ ਵਿੱਚ ਫਿਰ ਮਿਲਾਂਗੇ ਤੁਹਾਨੂੰ। ਅਤੇ ਆਹ ਬੱਚੇ ਜਿਹੜੇ ਪਿਆਰੇ ਪਿਆਰੇ, ਇਹ ਵੀ ਤੁਹਾਨੂੰ ਬਾਅਦ 'ਚੋਂ ਮਿਲਦੇ ਰਹਿਣਗੇ, ਖਾਸ ਕਰਕੇ ਆਹ ਲੜਕੀ ਤਾਂ ਜ਼ਰੂਰ ਮਿਲੂਗੀ, ਠੀਕ ਹੈ। ਚਲੋ ਜੀ, ਸਤਿ ਸ਼੍ਰੀ ਅਕਾਲ ਬੁਲਾਓ ਸਾਰੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।